हाँ जी प्यारे बच्चियों, मैं जिवें कि तुहानूं दस्या सी कि तुहाडा पेपर होया करना आ, अज मैं इक तुहानूं पेपर सॉल्व करके दसदी हाँ, तुसीं देखियो। सब तो पहला जिहड़ियां नीलियां लाइनां आ, तुसीं इहदे उपर टच करना आ। फिर इस तरह तुहाडे सामने पेपर खुल जाएगा। देखो लिखिया होया आ, लर्निंग आउटकम्स एक्सरसाइज वन जमात दूजी। हाँ जी, इस दे नीचे थल्ले आ जाओ, उत्थे लिखिया राज। राज दा मतलब भी असी तुहानूं मैं पुछदी भी हुंनी आ कि किहड़े राज विच रहिंदे आ। तुहानूं सारिआं नूं पता है कि पंजाब। इत्थे जिहड़ा इंग्लिश विच लिखिआ आ चूज़, उहदे सामने इक निक्का जिहा तीर दा निशान आ, तुसीं उहदे उत्ते दबणा आ। जदों तुसीं उहनूं दबदे आ ते इत्थे देखो लिखिआ आ गिआ पंजाब, उहदे नीचे लिखिआ होर। इत्थे असीं पंजाब जिहड़ा लिखिआ उहनूं टच करना आ ते साडे उह जिहड़ा डब्बा बणिआ होइआ आ उहदे विच आपे लिख हो जाणा पंजाब। उस तो अगे जाना बच्चो, इत्थे लिखिआ जिला, उहदे नीचे लिखिआ आ अपना जिला चुनो। इहदे भी नीचे एक डब्बे विच इंग्लिश लिखिआ होइआ आ चूज़। चूज़ दा मतलब हुंदा चुनो। चूज़ दे सामने सज्जे हत्थ इक छोटा जिहा तीर दा निशान आ, तुसीं तीर दे निशान ते हत्थ लगाना आ। जो तुसीं तीर दे निशान ते हत्थ लगाया ते तुहाडे सामने इह पंजाब दे 22 जिले तुहानूं दस्सिआ होइआ ना, इह जिलिआं दे नाम आ गए। अमृतसर, बरनाला, बठिंडा, फरीदकोट, फतेहगढ़ साहिब, फिरोजपुर, फाजिलका, गुरदासपुर, होशियारपुर ते आ। सब तो थल्ले देखो बच्चो की आ जिले का नाम जलंधर। असीं उहनूं टच कर देना ते साडा डब्बे विच जिले का नाम लिख हो जाणा जलंधर। उस दे डब्बे दे थल्ले बच्चो देखो एक छोटा जिहा बॉक्स बनिआ आ, उहदे विच लिखिआ आ NEXT नैक्सट। ये नैक्सट जिहड़ा लिखिआ आ, नैक्सट दा मतलब हुंदा अगे। इहदे उत्ते टच करना असीं हुण। ठीक है बच्चिओ, ते हुण साडे सामने एक होर शीट खुल गई आ। ਉਹ ਸ਼ੀਟ ਦੇ ਵਿੱਚ ਦੇਖਿਓ ਬੱਚਿਓ, ਜਲੰਧਰ ਦੇ ਨੀਚੇ ਲਿਖਿਆ ਹੋਇਆ ਆ ਬਲਾਕ। ਨੀਚੇ ਲਿਖਿਆ ਆਪਣਾ ਬਲਾਕ ਚੁਣੋ। ਫਿਰ ਡੱਬੇ ਦੇ ਵਿੱਚ ਲਿਖਿਆ ਆ ਚੂਜ਼। ਚੂਜ਼ ਦੇ ਸਾਹਮਣੇ ਇੱਕ ਤੀਰ ਦਾ ਨਿਸ਼ਾਨ ਆ, ਅਸੀਂ ਉਹਦੇ ਉੱਤੇ ਟੱਚ ਕਰਨਾ ਆ। ਇੱਥੇ ਬਲਾਕ ਦੇ ਨਾਮ ਆ ਗਏ। ਸਭ ਤੋਂ ਉੱਪਰ ਦੇਖੋ ਆਦਮਪੁਰ, ਉਸ ਤੋਂ ਬਾਅਦ ਲਿਖਿਆ ਆ ਅਲਾਵਲਪੁਰ। ਤੁਸੀਂ ਸਾਰੇ ਬੱਚਿਆਂ ਨੇ ਇਹ ਜਿਹੜਾ ਅਲਾਵਲਪੁਰ ਹੈ ਨਾ, ਇਹਨੂੰ ਟੱਚ ਕਰ ਦੇਣਾ ਆ। ਜਦੋਂ ਇਹਨੂੰ ਤੁਸੀਂ ਹਲਕੀ ਜਿਹੀ ਉਂਗਲ ਲਗਾਓਗੇ, ਟੱਚ ਕਰੋਗੇ, ਤਾਂ ਇਸ ਡੱਬੇ ਦੇ ਵਿੱਚ ਆਪਣੇ ਆਪ ਹੀ ਅਲਾਵਲਪੁਰ ਲਿਖ ਹੋ ਜਾਊਗਾ। ਹੁਣ ਬੱਚਿਓ ਦੇਖੋ, ਇੱਥੇ ਲਿਖਿਆ ਆ ਨੀਚੇ ਦੋ ਡੱਬੇ ਬਣੇ ਆ। ਇੱਕ ਲਿਖਿਆ ਬੈਕ, ਪਹਿਲੇ ਤਾਂ BACK ਬੈਕ। ਦੂਸਰੇ ਡੱਬੇ 'ਤੇ ਲਿਖਿਆ ਨੈਕਸਟ NEXT ਨੈਕਸਟ। ਅਸੀਂ ਇਹ ਨੈਕਸਟ ਵਾਲਾ ਮਤਲਬ ਹੁੰਦਾ ਅੱਗੇ, ਅਸੀਂ ਨੈਕਸਟ ਵਾਲੇ ਨੂੰ ਟੱਚ ਕਰਨਾ ਆ। ਜਦੋਂ ਨੂੰ ਅਸੀਂ ਟੱਚ ਕੀਤਾ ਅਤੇ ਫਿਰ ਉਸ ਤੋਂ ਬਾਅਦ ਇੱਥੇ ਸਾਡਾ ਅਗਲਾ ਖੁੱਲ੍ਹਿਆ ਹੋਣਾ। ਹੁਣ ਇੱਥੇ ਲਿਖਿਆ ਵਿਦਿਆਰਥੀ ਦਾ ਨਾਂ, ਅਤੇ ਬੱਚਿਓ ਵਿਦਿਆਰਥੀ ਦੇ ਨਾਂ ਦੇ ਨੀਚੇ ਲਾਈਨ ਬਣੀ ਹੋਈ ਆ। ਲਾਈਨ ਦੇ ਉੱਪਰ ਲਿਖਿਆ ਆ ਯੂਅਰ ਆਂਸਰ। ਤੁਸੀਂ ਯੂਅਰ ਆਂਸਰ ਦੇ ਉੱਤੇ ਟੱਚ ਕਰਨਾ ਆ। ਜਦੋਂ ਤੁਸੀਂ ਟੱਚ ਕੀਤਾ ਤਾਂ ਇਸ ਤਰ੍ਹਾਂ ਆ ਜਾਣਾ ਆ। ਇੱਥੇ ਤੁਸੀਂ ਆਪਣਾ ਨਾਮ ਲਿਖਣਾ, ਜਿਸ ਤਰ੍ਹਾਂ ਕਿ ਮੇਰਾ ਨਾਮ ਮਨਜਿੰਦਰ ਹੈ, ਮੈਂ ਆਪਣਾ ਨਾਮ ਮਨਜਿੰਦਰ ਲਿਖ ਲਾਂ। ਸਮਝ ਲਓ ਹੀ ਜ਼ਿਆਦਾ ਨਾਮ ਲਿਖਣਾ ਆਪਾਂ ਲਿਖ ਲਵਾਂਗੇ ਐਚ ਏ, ਇੰਗਲਿਸ਼ ਦੇ ਵਿੱਚ ਲਿਖ ਲਓ ਭਾਵੇਂ HIZE ਹੀਜ਼ਾ। ਠੀਕ ਹੈ ਬੱਚਿਓ, ਉਸ ਤੋਂ ਬਾਅਦ ਕੁਛ ਨਹੀਂ ਕਰਨਾ, ਅੱਗੇ ਚਲੇ ਜਾਣਾ। ਇੱਥੇ ਤੁਸੀਂ ਫੋਨ ਨੰਬਰ ਲਿਖਣਾ ਆ, ਵਿਦਿਆਰਥੀ ਦਾ ਫੋਨ ਨੰਬਰ। ਉਹਦੇ ਨੀਚੇ ਜਿਹੜੀ ਟੱਚ ਕੀਤਾ ਅਤੇ ਉੱਥੇ ਹੁਣ ਸਾਨੂੰ ਲਿਖਣ ਵਾਸਤੇ ਆ ਜਾਣਾ। ਉੱਥੇ ਆਪਾਂ ਆਪਣਾ ਫੋਨ ਨੰਬਰ ਭਰ ਦੇਣਾ। ਠੀਕ ਹੈ ਬੱਚਿਓ, ਉਸ ਤੋਂ ਅੱਗੇ ਜਾਵਾਂਗੇ ਅਸੀਂ ਸਕੂਲ ਦਾ ਨਾਂ। ਇੱਥੇ ਲਿਖਿਆ ਆ ਸਕੂਲ ਦੇ ਨਾਂ ਨਾਲ ਪਿੰਡ ਦਾ ਨਾਂ ਜ਼ਰੂਰ ਲਿਖੋ। ਹਾਂਜੀ ਬੱਚਿਓ, ਇੱਥੇ ਆਪਾਂ ਆਪਣੇ ਸਕੂਲ ਦਾ ਜਦੋਂ ਨਾਮ ਲਿਖਣਾ ਆ, ਅਸੀਂ ਸ਼ੋਰਟ ਵਿੱਚ ਹੀ ਲਿਖ ਲੈਣਾ ਆ। ਹੁਣ ਉਹ ਪਹਿਲਾਂ ਜਿੱਥੇ ਸਕੂਲ ਦੇ ਨਾਂ ਦੇ ਨੀਚੇ ਲਾਈਨ ਬਣੀ ਆ ਇੰਗਲਿਸ਼ ਦੇ ਵਿੱਚ ਲਿਖਿਆ ਯੂਅਰ ਆਂਸਰ, ਉੱਥੇ ਟੱਚ ਕਰੋ। ਹਾਂਜੀ, ਜਦੋਂ ਉੱਥੇ ਟੱਚ ਕੀਤਾ ਤਾਂ ਇੱਥੇ ਆਪਣੇ ਅਸੀਂ ਸਕੂਲ ਦਾ ਨਾਮ ਲਿਖ ਦੇਣਾ GPS। ਉਸ ਤੋਂ ਬਾਅਦ ਇੱਕ ਜਗ੍ਹਾ ਛੱਡ ਦੇਣੀ ਆ, ਉਸ ਤੋਂ ਅੱਗੇ ਲਿਖ ਦੇਣਾ NUR ਨੂਰ, PUR ਪੁਰ। ਇਸ ਤੋਂ ਅੱਗੇ ਜਾਣਾ ਸਕੂਲ ਦੀ ਕਿਸਮ, ਉੱਥੇ ਟੱਚ ਕੀਤਾ, ਉੱਥੇ ਆ ਗਿਆ ਸਰਕਾਰੀ, ਤੁਸੀਂ ਸਰਕਾਰੀ ਦੇ ਉੱਤੇ ਟੱਚ ਕੀਤਾ। ਉਸ ਤੋਂ ਬਾਅਦ ਸਾਡਾ ਪੇਪਰ ਆ ਜਾਣਾ ਆ।
ਇੱਥੇ ਦੇਖੋ ਬੱਚਿਓ, ਸਭ ਤੋਂ ਪਹਿਲਾ ਆਪਰੇਸ਼ਨ ਆ ਗਿਆ, ਚਿੜੀ ਨੇ ਅੱਗ ਬੁਝਾਉਣ ਲਈ ਕਿਸ ਨੂੰ ਕਿਹਾ? ਹਾਂਜੀ ਬੱਚਿਓ, ਰੱਸੇ ਨੂੰ ਕਿਹਾ, ਪਿੱਪਲ ਨੂੰ ਕਿਹਾ, ਪਾਣੀ ਨੂੰ ਕਿਹਾ, ਹਾਥੀ ਨੂੰ ਕਿਹਾ? ਹਾਂਜੀ ਦੱਸੋ ਦੱਸੋ, ਕੌਣ ਦੱਸੂਗਾ ਕਿ ਚਿੜੀ ਨੇ ਅੱਗ ਬੁਝਾਉਣ ਲਈ ਕਿਹਨੂੰ ਕਿਹਾ? ਅੱਗ ਬੱਚਿਓ ਪਾਣੀ ਨੂੰ ਬੁਝਾਉਣ ਲਈ ਕਿਹਾ ਹੋਊਗਾ, ਪਾਣੀ ਬੁਝਾਊਗਾ ਅੱਗ। ਅਤੇ ਅਸੀਂ ਜਿੱਥੇ ਪਾਣੀ ਲਿਖਿਆ ਆ ਉਹਦੇ ਮੂਹਰੇ ਜਿਹੜਾ ਗੋਲਾ ਛੋਟਾ ਜਿਹਾ ਬਣਿਆ ਉਹਦੇ ਉੱਤੇ ਅਸੀਂ ਟੱਚ ਕਰਨਾ ਅਤੇ ਉੱਥੇ ਗ੍ਰੀਨ ਕਲਰ ਆ ਜਾਣਾ। ਇਹਦਾ ਮਤਲਬ ਇਹ ਜਵਾਬ ਅਸੀਂ ਦਿੱਤਾ ਆ। ਹੁਣ ਦੂਜਾ ਕੁਸ਼ਚਨ, ਕੀੜੀਆਂ ਨੇ ਰਲ ਕੇ ਕੀ ਖਾਧਾ? ਦੱਸੋ ਜੀ, ਕੀੜੀਆਂ ਨੇ ਰਲ ਕੇ ਕੀ ਖਾਧਾ? ਸੇਬ ਖਾਧੇ, ਕੇਲੇ ਖਾਧੇ, ਡੱਡੂ, ਔਰ ਚੌਥੇ ਨੰਬਰ 'ਤੇ ਲੱਡੂ। ਅਸੀਂ ਲੱਡੂ 'ਤੇ ਟੱਚ ਕਰ ਦਿੱਤਾ। ਉਸ ਤੋਂ ਬਾਅਦ ਬੱਚਿਓ ਦੇਖੋ ਅਗਲਾ ਕੁਸ਼ਚਨ, ਤੀਸਰਾ, ਤਸਵੀਰ ਅਨੁਸਾਰ ਟੋਕਰੀ ਵਿੱਚ ਦੋ ਗੇਂਦਾਂ ਹੋਰ ਰੱਖਣ ਨਾਲ ਕਿੰਨੀਆਂ ਗੇਂਦਾਂ ਹੋ ਜਾਣਗੀਆਂ? ਹਾਂਜੀ ਬੱਚਿਓ, ਪਹਿਲਾਂ ਤਾਂ ਟੋਕਰੀ 'ਚ ਦੇਖ ਲਓ ਜੀ ਕਿੰਨੀਆਂ ਆ, 1, 2, 3, 4। ਜੇ ਆ ਪੀਲੀਆਂ ਗੇਂਦਾਂ ਵੀ ਟੋਕਰੀ 'ਚ ਦੋ ਹੋਰ ਰੱਖ ਦੇਵਾਂਗੇ ਤਾਂ ਬੱਚਿਓ ਕਿੰਨੀਆਂ ਹੋ ਜਾਊਗੀਆਂ? ਬਿਲਕੁਲ ਸਹੀ, ਇਹ ਹੋ ਜਾਊਗੀਆਂ 6। 4 ਅਤੇ 2, 6। ਇਹ ਤੀਜੇ ਨੰਬਰ 'ਤੇ ਜਾ ਕੇ 6 ਆ, ਜਿੱਥੇ 6 ਆ ਉੱਥੇ ਅਸੀਂ ਟੱਚ ਕੀਤਾ, ਉੱਥੇ ਗ੍ਰੀਨ ਕਲਰ ਦੀ ਸਰਕਲ ਹੋ ਗਿਆ, ਇਹਦਾ ਮਤਲਬ ਸਾਡਾ ਜਵਾਬ 6 ਆ। ਬੱਚਿਓ ਅੱਗੇ ਦੇਖੋ, ਤਸਵੀਰ ਵਿੱਚ ਦਿਖਾਈ ਦੇ ਰਹੇ ਖਾਲੀ ਡੱਬੇ ਵਿੱਚ ਕਿਹੜੀ ਸੰਖਿਆ ਆਏਗੀ? ਹਾਂਜੀ ਬੱਚਿਓ ਦੇਖੋ, ਉੱਪਰ ਹੈਗਾ ਪਹਿਲੇ ਨੰਬਰ 'ਤੇ 60, 9, 69। ਨੀਚੇ ਬੱਚਿਓ ਦੇਖਿਓ, ਹੁਣ 69 ਨੂੰ ਅਸੀਂ ਦੋ ਹਿੱਸਿਆਂ ਵਿੱਚ ਤੋੜਨਾ ਆ। ਪਹਿਲਾਂ 60 ਅਤੇ ਦੂਜੇ ਵਿੱਚ ਕਿੰਨਾ ਆਊਗਾ ਕਿ 69 ਬਣੂਗੇ, ਅਸੀਂ ਪਤਾ ਹੀ ਆ ਸਾਨੂੰ, ਅਸੀਂ ਇਹਨੂੰ ਕਿੱਦਾਂ ਪੜ੍ਹਦੇ ਹਾਂ, 60, 9, 69। ਅਤੇ ਇਹਦਾ ਮਤਲਬ ਇਹ ਖਾਲੀ ਡੱਬੇ ਵਿੱਚ ਕੀ ਆਊਗਾ? 60 ਆਊਗਾ, 60 ਅਤੇ 9, 69। ਇੱਥੇ ਆਊਗਾ 9, ਅਸੀਂ ਦੂਜੇ ਨੰਬਰ 'ਤੇ 9 ਆ, ਉੱਥੇ ਟੱਚ ਕਰ ਦੇਣਾ 60, 9, 69। ਹਾਂਜੀ ਬੱਚਿਓ ਅੱਗੇ ਦੇਖੋ, ਚੂ ਪੰਜਵਾਂ ਨੰਬਰ ਹੈ, ਚੂਜ਼ ਦਾ ਕਰੈਕਟ ਵਰਡ ਫੋਰ ਦਾ ਗਿਵਨ ਪਿਕਚਰ। ਇਹਦਾ ਮਤਲਬ ਆ, ਚੂਜ਼ ਦਾ ਮਤਲਬ ਹੁੰਦਾ ਚੁਣੋ, ਕਰੈਕਟ ਦਾ ਮਤਲਬ ਹੁੰਦਾ ਸਹੀ, ਵਰਡ ਦਾ ਮਤਲਬ ਸ਼ਬਦ। ਜਿਹੜੀ ਪਿਕਚਰ ਦਿੱਤੀ ਆ, ਜਿਹੜਾ ਉਹਦੇ ਵਿੱਚ ਸਹੀ ਸ਼ਬਦ ਹੈ ਨਾ ਇਸ ਫੋਟੋ ਵਾਸਤੇ, ਤੁਸੀਂ ਉਹ ਲੱਭਣਾ ਆ। ਹਾਂਜੀ ਬੱਚਿਓ ਦੇਖੋ, ਪਹਿਲੇ ਨੰਬਰ 'ਤੇ ਹੈ HAT, ਹੇਟ। ਦੂਜੇ ਨੰਬਰ 'ਤੇ ਹੈ LATE, ਲੇਟ। ਤੀਸਰੇ ਨੰਬਰ 'ਤੇ ਬੱਚਿਓ GATE, ਗੇਟ। ਚੌਥੇ ਨੰਬਰ 'ਤੇ ਬੱਚਿਓ RATE, ਰੇਟ। ਹਾਂਜੀ ਹਾਂਜੀ ਬੱਚਿਓ, ਹੁਣ ਦੇਖੋ ਇਹਦਾ ਸਹੀ ਜਵਾਬ ਕੀ ਹੋਊਗਾ, ਤੁਹਾਨੂੰ ਸਭ ਨੂੰ ਪਤਾ ਆ, ਇਹ ਹੈ ਗੇਟ। ਇਹਦਾ ਮਤਲਬ ਤੀਸਰੇ ਨੰਬਰ ਵਾਲੀ ਆਪਸ਼ਨ ਗੇਟ ਸਹੀ ਹੈ, ਅਸੀਂ ਉੱਥੇ ਟੱਚ ਕਰ ਦਿੱਤਾ। ਇਸ ਤੋਂ ਬਾਅਦ ਬੱਚਿਓ ਨੈਕਸਟ ਕੁਸ਼ਚਨ ਹੈ 6 ਨੰਬਰ 'ਤੇ, ਚੂਜ਼ ਦਾ ਕਰੈਕਟ ਆਪਸ਼ਨ। ਅਸੀਂ ਸਹੀ ਆਪਸ਼ਨ ਚੂਜ਼ ਕਰਨੀ ਆ। ਹਾਂਜੀ ਬੱਚਿਓ, ਇੱਥੇ ਨਾਲ ਹੀ ਉਹਦੇ ਲਿਖਿਆ ਹੋਇਆ, ਅੱਗੇ ਜਿਹੜਾ ਲਿਖਿਆ ਨਾ 2 ਪੁਆਇੰਟਸ, ਇਹਦਾ ਮਤਲਬ ਇਸ ਸਵਾਲ ਦੇ ਸਾਨੂੰ 2 ਨੰਬਰ ਮਿਲਣੇ ਆ। ਹਾਂਜੀ ਬੱਚਿਓ, ਇੱਕ ਇੱਥੇ 3-ਲੈਟਰ ਵਰਡ ਦਿੱਤਾ ਹੋਇਆ ਸਾਨੂੰ HAT, ਹੈਟ। ਹੁਣ ਅਸੀਂ ਦੇਖਣਾ ਹੈਟ ਕੀ ਹੁੰਦਾ ਆ, ਕਿੱਦਾਂ ਦੀ ਉਹਦੀ ਪਿਕਚਰ ਹੁੰਦੀ ਆ। ਹਾਂਜੀ ਪਹਿਲਾਂ ਦੇਖੋ ਬੱਚਿਓ ਕੀ ਆ, ਇਹ ਨੀਚੇ ਨਿੱਕਾ ਜਿਹਾ ਬਾਕਸ ਬਣਿਆ ਆ, A ਨੰਬਰ ਲਿਖਿਆ ਆ, ਇਹਦਾ ਮਤਲਬ ਇਹ ਆਪਸ਼ਨ ਆ। ਇਹ ਤਾਂ ਹੈਗਾ ਮੈਪ, ਇਹ ਤਾਂ MAP ਮੈਪ ਆ। ਉਸ ਤੋਂ ਅੱਗੇ ਬੱਚਿਓ ਅਗਲਾ ਹੈਗਾ CAP, ਕੈਪ। ਉਸ ਤੋਂ ਨੈਕਸਟ ਕੀ ਹੈ, ਇਹ ਆ ਗਿਆ ਸਾਡਾ ਹੈਟ C ਨੰਬਰ 'ਤੇ, ਅਸੀਂ C ਨੂੰ ਟੱਚ ਕਰ ਦਾਂਗੇ, HAT, ਹੈਟ। ਔਰ ਲਾਸਟ ਵਾਲਾ D ਨੰਬਰ 'ਤੇ ਹੈਗਾ ਆ TAP, ਟੈਪ। ਅਸੀਂ ਸਹੀ ਜਿਹੜਾ ਹੈਟ ਆ, ਹੈਟ ਦੇ ਨੀਚੇ ਅਸੀਂ ਲਗਾਉਣਾ ਆ। ਉਸ ਤੋਂ ਬਾਅਦ ਬੱਚਿਓ ਹੁਣ ਸਭ ਤੋਂ ਲਾਸਟ ਵਿੱਚ ਆ ਗਿਆ, ਦੇਖੋ 2 ਬਾਕਸ ਬਣੇ ਆ। ਪਹਿਲੇ ਨੰਬਰ 'ਤੇ ਲਿਖਿਆ BACK, ਬੈਕ। ਜੇ ਤੁਹਾਨੂੰ ਲੱਗਦਾ ਆ ਕਿ ਤੁਹਾਡੇ ਕੋਈ ਸਵਾਲ ਗਲਤ ਹੋ ਗਿਆ, ਤੁਸੀਂ ਪਿੱਛੇ ਨੂੰ ਚਲੇ ਜਾਓ, ਬੈਕ 'ਤੇ ਦੱਬੋ, ਤੁਹਾਨੂੰ ਪਿਛਲੇ ਵਾਲਾ ਦੁਬਾਰਾ ਆ ਜਾਏਗਾ। ਹੁਣ ਉਸ ਤੋਂ ਨੈਕਸਟ ਹੈ ਸਬਮਿਟ, ਜਿਹੜਾ ਗ੍ਰੀਨ ਕਲਰ ਦੇ ਬਾਕਸ ਵਿੱਚ ਲਿਖਿਆ ਹੋਇਆ SUBMIT, ਸਬਮਿਟ। ਅਸੀਂ ਸਬਮਿਟ, ਹੁਣ ਇੱਥੇ ਅਸੀਂ ਆਪਣਾ ਸਾਰਾ ਪੇਪਰ ਸਬਮਿਟ ਕਰ ਦੇਣਾ ਆ, ਉਹ ਅਪਰੂਵ ਹੋ ਜਾਏਗਾ।
और सारे बच्चों का पता लग जाएगा कि बहुत अच्छे अच्छे जवाब दिते आ। ठीक है बच्चे, थानू समझ आ गई होगी जिहड़ा मैं थानू दस्या सी कि तुहाडा पैस का पेपर होना आ। ते ओ बच्चे कोई डरन की लोड़ नहीं हैगी, बस इस तरह का सवाल आने आते तुसी तो सारे बड़े होशियार हो, सारियां सही जवाब पहले ही पता सी, इस तरह तुसी पेपर दे विच भी सही सही जवाब देने आ। ते मैं तुहाडी इस तरह प्रैक्टिस करवाया करांगी, तुसी ये वीडियो देखिया करो और मेरे सवाल का जवाब देने तो पहला पहला अपना जवाब तुसी बोलिया करो। थैंक यू बच्चे। हाँ जी बच्चियो, हुण मैं व्यू स्कोर लिखिया सी उहनू टच किया ते इत्थे तुहाडे नंबर भी आ गए, तुहानू किन्ने मिले देखो। टोटल पॉइंट जिहड़ा वड्डा लिखिया ना लर्निंग आउटकम्स एक्सरसाइज वन, उहदे नीचे लिखिया होया टोटल पॉइंट, इहदा मतलब तुहानू 12 विच्चों 12 में से 12 मार्क्स आए हैं बच्चियो। वैल डन, वैरी गुड।